अच्छा जी, गल इदा है कि जट साहब इतने लोग जोड़े है ना ऑस्ट्रेलिया दे विच कोई इंजीनियर बन के आता मेरे वर्गा, कोई डॉक्टर बन के आ गया, कोई थोड़े वर्गों को मास्टर करके आ गया फिजिक्स दे विच। लेकिन इतने जोड़ा मेन बिजनेस वो तो नाइया का ही बहुत बिजनेस है यार। आ नाई हूँ जितने अभी बाल कटाए हैं ये उन्हें साढ़े को मेरे ख्याल से पौना घंटा लाया होना, कोई 40 मिनट लाए होने साढ़े, और उन्हें मेरे को 55-55 डॉलर ला लिया। थोड़े को मेरे ख्याल इन्ने के ला लिया होने, मेरे को 50 नहीं है। 50 डॉलर लाए कि मैं तो मैं वो बड़ा है, मेरे को 50 डॉलर बहुत ला गया। बाकी मुंह बड़ा सर, ये की गल हो गई जट साहब, ये मेरे को 50 डॉलर तो 50 डॉलर ने मैं भी 50 ही दे रहा ये की फिर मेरे को 55 डॉलर पीली वाली बहुत ले, मेरा खरा मुंह बड़ा उसरा गर्म होता किधर का। अच्छा वो अपना इन्हों का बिजनेस बहुत वधिया भी, ये तो 10 घंटा पौना घंटा लाते हैं ये अपना। अच्छा ये ना साढ़े लोग जेडे जट साहब वो इस गल बड़ी मुमानत समझते हैं कि ये बड़ा भैड़ा काम है, लेकिन ये बड़ा वधिया काम है, बिजनेस बड़ा इस गल इस बिजनेस वाल कोई नहीं आता और ये बड़ा अच्छा बिजनेस है। साढ़े घर च एक मुंडा रहा है वो जरा अरसलान, वो मुंडा जरा वो खानदानी उन्होंने मतलब कम सिखाया है लेकिन है नहीं सी, वो बरादरी उन्होंने होर से कोई लेकिन कम वो ये करते थे लेकिन वो करके नहीं आया, उन्होंने मतलब इसी गल तो सीखिया नहीं कम, तो उन्हें हूँ आगे देखा तो उन्होंने बड़ा पछता तो सारा दिन उभर करता उसकी हालत हाल जी ना हालत जार हुई होंगी है उपर कर करके उत्थे वो अगर सीख के आता तो इतने उन्हें बड़ा सोहना काम करना थी आगे पेंट पुंट पा के फिरना है। तो इतने लोग जोड़े आ इस गल समझते नहीं है, इतने लोग दूसरे कामों जाते तो मेरा ख्याल ये ठीक ठाक है भी बिजनेस और बंद होने वाला भी नहीं। लोग जो कटिंग करवाने तो बंद नहीं हो सकते ना, मतलब इस गल तो लोग समझते नहीं। साडे लोग जिहड़े असल च साडा हुंदा हिसाब होर, असीं पिंडां दे हुंदे आ, मेरे वर्गा जिहड़ा नाई को आ जावे इत्थे ते ओह आस्ट्रेलिया वाले नाई नूं वी इत्थे समझदा हुंदा। मैं तुहानूं कहा मेरे इत्थे वी बाल ला दे, इत्थे ला दे, शुक्र करो मैं उहनूं आपणी बाहवां नूं चक के कहा मेरीआं बगलां वी ला दे, इह वी बड़ा हुंदा सी। हुण असीं तां असल च इह साडा मैं दस्सां इह सही आ साडा कल्चर जिहा हैगा, असीं हुण मैं तां इहनूं इहदे ट्रीट करदा जिद्दां असीं पाकिस्तान दा मेरा हुंदा नहीं, ओह जिहड़ा फज्जू नाई उंजी ट्रीट करदा हुंदा, लेकिन ओह अक्सर कज कितें पट्ठी साहब साडे नाल होण ते ओह सानूं बड़ी तमीज़ दस देंदे वी आस्ट्रेलिया च इद्दां दे कम्म नहीं करीदे। वो एक दफा मैं फहद ते मैं ते तू भी मेरे नाल सी, असीं चले गए जी एक बड़ा मकैनिक दे कोल, वो मकैनिक जिहड़ा सी वो गड्डी खोलना पिया ते मैं उन्हूं दूरों दसना पिया आ भी करदे आ भी करदे आ भी करदे, ते पट्ठ साहिब ने मैनूं मना फरमाया कि आस्ट्रेलिया है इत्थे तुसीं यार उन्हां जाके ममानत नहीं करनी, थोड़ा जिहा हया करो इत्थे थोड़े एथिक्स हुंदे आ। ਭੱਟੀ ਸਾਹਿਬ ਤੇ ਫਿਰ ਆਪਣਾ ਤਾਇਆ ਨਹੀਂ ਹੋਇਆ ਨਾ, ਫਿਰ ਉਹਨਾਂ ਦੀ ਗੱਲ ਤੇ ਇਹ ਭੱਟ ਸਾਹਿਬ ਸਾਡੇ ਤਾਇਆ ਜੀ ਨੇ ਜੀ, ਆਪਣਾ ਭੱਟ ਸਾਹਿਬ ਸਾਡੇ ਤਾਊ ਨੇ, ਉਹ ਬਜ਼ੁਰਗ ਨੇ ਸਾਡੇ ਤੋਂ ਗੱਲਾਂ ਅੱਛੀਆਂ ਕਰਦੇ ਨੇ, ਤੇ ਜ਼ਾਹਰੀ ਗੱਲ ਹੈ ਇੱਥੇ ਤੁਹਾਨੂੰ ਐਥਿਕਸ ਦੇਖਣੇ ਪੈਂਦੇ ਨੇ, ਤੁਹਾਨੂੰ ਗੱਲਾਂ ਦੇਖਣੀ, ਪਰ ਸਾਨੂੰ ਐਥਿਕਸ ਜਿਹੜੇ ਨੇ ਉਹ ਅਗਲੇ ਬੰਦੇ ਨੂੰ ਦੇਖ ਕੇ ਆਉਣਾ, ਜਿਹੜਾ ਬੰਦਾ ਹੀ ਜਿੰਦਾ ਹੋਵੇ ਤੇ ਫਿਰ ਉਹਨੂੰ ਐਥਿਕ ਕਿੱਥੋਂ ਕੱਢ ਲੈਣੇ। ਤੇ ਬਿਜ਼ਨਸ ਜਿਹੜਾ ਨਾ ਉਹ ਤਾਂ ਕੋਈ ਵੀ ਚੰਗਾ ਮਾੜਾ ਨਹੀਂ ਹੁੰਦਾ, ਮੈਂ ਤਾਂ ਆਪ ਦਿਲ ਕਰਦਾ ਕਿ ਮੈਂ ਜਿਹੜਾ ਨਾ ਸਲੂਨ ਦਾ ਅਸਲ ਸਾਡੇ ਜਿਹੜੇ ਜੱਟ ਆ ਜੀ ਸਾਰੀ ਉਮਰ ਅਣਖਾਂ ਜੀ ਮਾਰੇ ਜਾਂਦੇ ਆ, ਇਹ ਪਿੰਡਾਂ ਦੇ ਵਿੱਚ ਵੀ ਅਣਖਾਂ ਜੀ ਮਾਰੇ ਜਾਂਦੇ, ਇੱਥੇ ਆ ਕੇ ਅਣਖਾਂ ਜੀ ਮਾਰੇ ਜਾਂਦੇ ਵੀ ਛੋਟਾ ਮੋਟਾ ਕੰਮ ਨਹੀਂ ਕਰਨਾ। ਤੇ ਇਹ ਜਿਹੜੇ ਹੁੰਦੇ ਨਾ ਛੋਟੇ ਮੋਟੇ ਬੰਦੇ ਹੋਰ ਜਿਹੜੇ ਆ ਛੋਟੇ ਮੋਟੇ ਮੁਰਾਦ ਇਹ ਆ ਕਿ ਉਬਰ ਕਰਨ ਨਾਲੋਂ ਉਬਰ ਆਈਡਸ ਕਰਨ ਨਾਲੋਂ ਹੈ ਮਤਲਬ ਸਾਰਾ ਦਿਨ ਖਜਲ ਨੂੰ ਬੈਗ ਲੈ ਕੇ ਖਜਲ ਨੂੰ ਆਉਂਦਾ ਲੋ, ਇਹ ਕੰਮ ਚੰਗਾ ਨਹੀਂ ਸਰ, ਆਰਾਮ ਨਾਲ ਆਹ ਇਹ ਇੱਥੇ ਸਕੂਨ ਨਾਲ ਇਸੇ ਚਲੇ ਬੈਠਾ ਆ। ਚਲੋ ਜੀ ਕੰਮ ਗੁੰਮ ਵੀ ਕੋਈ ਨਹੀਂ, ਉਹਨੇ 2 ਮਿੰਟ ਕੱਪੜੇ ਝਾੜੇ ਉਹਨੇ, ਤੇ ਕੈਂਚੀ ਵੀ ਨਹੀਂ ਇਸਤੇਮਾਲ ਕਰਦੇ, ਆਹ ਮਸ਼ੀਨ ਮਸ਼ੀਨ ਲਾ ਕੇ ਉਹਨੇ ਕੱਟ ਕੁੱਟ ਕੇ ਸਾਈਡ ਤੇ ਕਰ ਦਿੱਤੇ ਆ, ਤੇ ਰੁਪਈਆ ਉਹਨੇ ਸਾਡੇ ਕੋਲ ਲੈ ਲਿਆ 105 ਡਾਲਰ। ਮੇਰੇ ਕੋਲ 5 ਜਣੇ ਬਹੁਤ ਲੈ ਲਏ ਤਾਂ ਮੈਨੂੰ ਬੜਾ ਅਫਸੋਸ ਹੋਣ ਡਿਆ, ਮੈਨੂੰ ਤਾਂ ਮੈਂ ਪਿਛਲੀ ਵਾਰੀ 5 ਬਹੁਤ ਲੈ ਗਿਆ, ਮੇਰੇ ਕੋਲ ਕੰਮ ਉੱਤੇ ਤਾਂ ਸਮਾਂ ਬਹੁਤਾ ਟਾਈਮ ਲੱਗਦਾ, ਤੇ ਮੈਨੂੰ ਉਹਨੇ 5 ਡਾਲਰ ਬਹੁਤ ਲੈ ਗਏ ਕਿ ਮੈਨੂੰ ਲੱਗਦਾ ਕੋਈ ਸਾਈਜ਼ ਦਾ ਫਰਕ ਹੋਣਾ, ਇੱਦਾਂ ਦਾ ਕੋਈ ਜਾਂ ਉਹ ਕੰਜਰ ਦਾ ਹਿਸਾਬ ਦਾ ਫਰਕ ਹੋਊਗਾ। ਪਿਛਲੀ ਵਾਰੀ ਮੈਨੂੰ ਕਹਿੰਦਾ ਜੀ ਕਿ 35 ਹੈ ਤੇ 15 ਉਹਦੇ ਤੇ ਉਹ ਬਣ ਗਏ 55, ਮੈਂ ਕਿਹਾ 35 15 15 55, ਕਹਿੰਦਾ 35 ਹੈਗੇ ਕਟਿੰਗ ਦੇ ਤੇ 15 ਹੈਗੇ ਆ ਸ਼ੇਪ ਦੇ ਤੇ 55 ਡਾਲਰ ਬਣ ਗਏ। ਉਹ ਫਿਰ ਉਹਨਾਂ ਹਿਸਾਬ ਦੇ ਉਹ ਪਿਛਲੀ ਵਾਰੀ ਵੀ ਗਲਤ ਹਿਸਾਬ ਕਰ ਗਿਆ, ਅੱਗੇ ਵੀ ਗਲਤ ਹਿਸਾਬ ਕਰ ਗਿਆ, ਉਹਦੇ ਗਲਤ ਹਿਸਾਬ ਦੇ ਵੀ ਸਾਡਾ ਜਿਹੜਾ ਨਾ ਉਹ ਨੁਕਸਾਨ ਹੋ ਗਿਆ 5 ਡਾਲਰ, 5 ਡਾਲਰ ਦਾ ਨੁਕਸਾਨ ਹੋ ਗਿਆ। ਚਲੋ ਖੈਰ ਇਹ ਵੀ ਭਰਪਾਈ ਕਰਾਂਗੇ। ਚੰਗਾ ਫਿਰ ਹੁਣ ਤੁਸੀਂ ਜਿਹਨੇ ਦਿਨ ਆਸਟ੍ਰੇਲੀਆ ਆਉਣਾ ਤੇ ਉਹ ਹੁਣ ਨਾਈਆਂ ਦਾ ਕੰਮ ਸਿੱਖਣ ਸਿੱਖਿਆ, ਮੈਂ ਤੇ ਸਮਾਂ ਆਪਣੇ ਕਜ਼ਨ ਨੂੰ ਵੀ ਗਿਆ 6 ਮਹੀਨੇ ਲਾ ਗਿਆ, ਮੈਂ ਕਿਹਾ ਉਹਦੇ ਕੋਲ ਜਾ ਆਪਣਾ ਕੀ ਉਹਦਾ ਨਾਂ ਨਹੀਂ ਅਰਸ਼ਦ ਨਾਈ, ਉਹ ਅਰਸ਼ਦ ਦੇ ਕੋਲ ਜਾ ਕੇ ਤੇ ਕੁਛ 6 ਮਹੀਨੇ ਲਾ ਗਿਆ, ਬਲਕਿ ਗੈਰ ਇਲਾਕੇ ਚਲ ਜਾਓ, ਡਾਲੇ ਰੱਖੇ ਨੇ, ਰੈਪਟਲਸ ਰੱਖੇ ਨੇ ਨਾ ਪੈਰ, ਹੋਰ ਰੈਪਟਲ ਰੱਖੇ ਨੇ ਲਓ ਜੀ, ਇੱਥੇ ਹੋਰ ਰੈਪਟਲ ਲੈਣ ਗਿਆ ਨਾ ਢੂਈ ਘਸ ਜਾਂਦੀ ਹੈ, ਬਲਕਿ ਇੱਥੇ ਤੁਹਾਨੂੰ ਮੈਂ ਕਿਤੇ ਬੰਦੇ ਨੂੰ ਮਿਲਾਉਂਗਾ ਜਿਹਨੇ 200 ਰੁਪਇਆ ਕਿਤੇ ਬਣਾਇਆ ਹੋਵੇ ਨਾ, ਤੇ ਉਹਨੂੰ ਪੁੱਛਿਓ ਉਹਦੇ ਜਿਹੜਾ ਆਪਣਾ ਕਮਜ਼ੋਰ ਜਗ੍ਹਾ ਦੇ ਛਾਲੇ ਨਿਕਲ ਜਾਂਦੇ, ਉਹਦੇ ਬਹਿ ਬਹਿ ਕੇ ਨਾ ਸੀਟ ਤੇ ਤੇ ਛਾਲੇ ਨਿਕਲ ਜਾਂਦੇ ਉੱਪਰ ਤੇ ਬਹਿ ਬਹਿ, ਤੇ ਧੁੱਪ ਇੱਥੇ ਇੰਨੀ ਆ, ਇੰਨੀ ਧੁੱਪ ਆ ਕਿ ਜੇ ਤੁਸੀਂ ਇੱਥੇ ਕੋਈ ਬੰਦਾ ਸੁੱਕਣਾ ਪਾ ਦਿੰਦੇ ਸ਼ਾਮ ਤੱਕ ਬੰਦਾ ਨਹੀਂ ਲੱਭਣਾ, ਤੁਹਾਨੂੰ ਉਹ ਸੁੱਕ ਜਾਣਾ ਸਾਰਾ, ਇੰਨੀ ਧੁੱਪ ਆ ਇੱਥੇ। ਪਤਾ ਨਹੀਂ ਕਿਹੜਾ ਕੁੜੀ ਆਵਾ ਕਹਿੰਦਾ ਜੀ ਕੋਈ ਜਾ ਕੇ ਦੂਜੇ ਮੁਲਕਾਂ ਚਲ ਜਾਓ ਤੇ ਠੰਡ ਬੜੀ ਪੈਂਦੀ, ਇੱਥੇ ਧੁੱਪ ਨੇ ਤਾਂ ਸਾਡੀ ਹਰਸ਼ਾ ਸਾੜ ਦਿੱਤੀ, ਤੁਹਾਡੇ ਤਾਂ ਵਾਲ ਬੱਗੇ ਕਰ ਦਿੱਤੇ ਇਹਨੇ,
ਵੈਸਟਰਨ ਆਸਟ੍ਰੇਲੀਆ ਦੇ ਵਿੱਚ ਵੀ ਹੈ ਨਾ ਪਤਾ ਨਹੀਂ ਜੀ, ਉਹ ਜਿਵੇਂ ਉਹ ਇੱਕ ਕਹਾਵਤ ਨਹੀਂ, ਗੱਲ ਨਹੀਂ ਸੁਣੀ ਤੁਸੀਂ ਕਿ ਜਿਹੜੇ ਮਾਸਟਰ ਹੁੰਦੇ ਸੀ ਨਾ ਸਾਡੇ ਟੀਚਰ ਹੁੰਦੇ ਸੀ ਉਹ ਮੈਟ੍ਰਿਕ ਤੱਕ, ਉਹ ਕਹਿੰਦੇ ਸੀ ਮੈਟ੍ਰਿਕ ਤੋਂ ਬਾਅਦ ਜ਼ਿੰਦਗੀ ਆਸਾਨ। ਉਹ ਮੈਟ੍ਰਿਕ ਕਰ ਲਿਆ ਫਿਰ ਉਹ ਕਹਿੰਦੇ ਜ਼ਿੰਦਗੀ ਸ਼ੁਰੂ ਹੋਣ ਹੋਈ ਹੈ, ਫਿਰ ਅਸੀਂ ਐਫ ਐਸ ਸੀ ਕਰ ਲਈ, ਉਹ ਕਹਿੰਦੇ ਐਫ ਐਸ ਸੀ ਤੋਂ ਬਾਅਦ ਜ਼ਿੰਦਗੀ ਆਸਾਨ ਆ। ਜਦੋਂ ਐਫ ਐਸ ਸੀ ਕਰਕੇ ਗਏ ਤਾਂ ਯੂਨੀਵਰਸਿਟੀ ਵਾਲੇ ਕਹਿੰਦੇ ਲੈ ਤੁਸੀਂ ਪਿੱਛੇ ਤਾਂ ਕੁਛ ਵੀ ਨਹੀਂ ਕਰ ਗਏ, ਕੰਮ ਹੀ ਹੁਣ ਸ਼ੁਰੂ ਹੋਇਆ ਇੰਜੀਨੀਅਰਿੰਗ ਦਾ। ਅੱਛਾ, ਉਹ ਫਿਰ ਅਸੀਂ ਇਹ ਕੀਤਾ, ਫਿਰ ਕਹਿੰਦੇ ਚਲੋ ਇੰਜੀਨੀਅਰਿੰਗ ਕਰ ਲਾਂਗੇ ਤਾਂ ਬੜਾ ਮਜ਼ਾ ਆਊਗਾ। ਇੰਜੀਨੀਅਰਿੰਗ ਕਰ ਲਈ, ਡਿਗਰੀ ਲੈ ਕੇ ਉਹਨਾਂ ਨੇ ਕਿਹਾ ਲੈ ਇਹ ਤਾਂ ਕੰਮ ਹੀ। ਉਹ ਮੈਂ ਲਾਇਆ ਸਾਹਿਬ ਜ਼ਿੰਦਗੀ ਤਾਂ ਹੁਣ ਸ਼ੁਰੂ ਹੋਈ ਹੈ, ਪਹਿਲਾਂ ਤਾਂ ਅਸੀਂ ਸਾਰਾ ਮੌਜਾਂ ਮਾਰਦੇ ਰਹੇ ਅਤੇ ਇੰਝ ਹੀ ਸਾਨੂੰ ਉਹਨਾਂ ਨੇ ਨਹੀਲੇ ਬੁੱਤੇ ਲਾਇਆ, ਆਸ ਆਸੋਂ ਲਾ ਕੇ ਤੁਰੀ ਜਾਂਦੇ ਆ। ਇਹ ਤੋਂ ਬਾਅਦ ਮੈਂ ਲਾਇਆ ਲੋਕੀ ਆ ਬੰਦਾ ਉਮੀਦ 'ਤੇ ਕਾਇਮ। ਨਾਲੇ ਉਹ ਇਮਰਾਨ ਖਾਨ ਆਖਿਆ ਸੀ ਨਾ ਦੁਨੀਆ 'ਤੇ ਜਿਹੜਾ ਨਾ ਸਕੂਨ ਕੋਈ ਨਹੀਂ ਹੈ, ਸਕੂਨ ਕਵਰ ਹੈ ਜੀ, ਸਕੂਨ ਕਵਰ ਵਿੱਚ ਹੀ ਹੈ ਜ਼ਿੰਦਗੀ ਜਿਹੜੀ, ਉਹ ਸਟਰਗਲ ਦਾ ਨਾਂ ਹੈ। ਅਸਲ 'ਚ ਕਬਰ 'ਚ ਵੀ ਜਾਣ ਨੂੰ ਦਿਲ ਨਾ ਕਰਦਾ, ਕੋਈ ਫੜ ਕੇ ਪਾ ਦੇਵੇ ਤਾਂ ਪਾ ਦੇਵੇ, ਕਬਰ 'ਚ ਨਾ ਜਾਣ ਦਿਲ ਕਰਦਾ, ਕਬਰ 'ਚ ਜਾਣ ਦਿਲ ਕਰਦਾ ਕਿਹਾ ਦਾ। ਤੇ ਹਾਲਾਤ ਜਿਹੜੇ ਨੇ ਬੜੇ ਜਿਹੜੇ ਨਾ ਉਹ ਨਾ ਜ਼ਹੀਰ ਜਿਹੇ ਨੇ, ਨਾਜ਼ੁਕ ਜਿਹੇ ਹਾਲਾਤ ਨੇ। ਤੇ ਚੰਗਾ ਫਿਰ ਚੜ੍ਹਦੀਆਂ ਕਲਾਂ 'ਚ ਰਹੋ, ਤੇ ਨਾਈਆਂ ਦਾ ਕੰਮ ਸਿੱਖੋ, ਨਾਈ ਨਾਈ ਟ੍ਰੈਂਡਿੰਗ 'ਚ ਲੈ ਕੇ ਆਓ। ਦਿਲ ਕਰੇ ਤੇ ਇਹ ਵੀਡੀਓ ਮੇਰੀ ਅਰਸ਼ਦ ਨਾਈ ਦੇਖ ਲਏ ਤੇ ਮੈਨੂੰ ਕਹੇ ਮੈਨੂੰ ਵੀਜ਼ਾ ਦੇ, ਮੈਂ ਤਾਂ ਜਾਵਾਂ।